ਵਾਂਸ ਅਗੇਨ ਵੈਲਕਮ ਬੈਕ ਟੂ ਦ ਪ੍ਰੋਗਰਾਮ। ਅੱਜ ਦੇ ਸੈਗਮੈਂਟ ਵਿੱਚ ਅਸੀਂ ਤੁਹਾਡੇ ਨਾਲ ਵਿੱਤੀ ਮਾਮਲਿਆਂ ਨਾਲ ਜੁੜੀ ਹੋਈ ਖਬਰਾਂ ਨਾਲ ਸਾਂਝ ਪਾਵਾਂਗੇ ਅਤੇ ਮੇਰੇ ਨਾਲ ਸਾਥ ਦੇਣਗੇ ਮਿਸਟਰ ਰਵਿੰਦਰ ਕਲਸੀ ਜਿਹੜੇ ਕਿ ਇੱਕ ਨਾਮਵਰ ਕ੍ਰੈਡਿਟ ਕਾਉਂਸਲਰ ਨੇ। ਭਾਰਤ ਪਾਕਿਸਤਾਨ ਤੋਂ ਜਿੱਥੋਂ ਅਸੀਂ ਆਏ ਅਸੀਂ ਸੁਣਦੇ ਰਹੇ ਹਾਂ ਕਿ ਉੱਥੇ ਬਹੁਤ ਵਧੀਆ ਗਰੋਥ ਹੁੰਦੀ ਰਹੀ ਹੈ, ਪਰ ਅੱਜ ਜੋ ਹਾਲਾਤ ਨੇ ਹਿੰਦੁਸਤਾਨ ਵਿੱਚ ਕੋਈ ਬਹੁਤੇ ਵਧੀਆ ਨਹੀਂ ਨੇ। ਚਾਈਨਾ ਦੇ ਵਿੱਚ ਜਿਹੜੀ ਗਰੋਥ ਹੋਈ ਅਤੇ ਹਿੰਦੁਸਤਾਨ ਵਿੱਚ ਉਹ ਗਰੋਥ ਜਿਸ ਦੇ ਬਾਰੇ 8-10% ਤੱਕ ਅਸੀਂ ਕਹਿ ਰਹੇ ਸੀ ਗਰੋਥ ਹੋਏਗੀ, ਅੱਜ ਕੀ ਕਾਰਨ ਹੋ ਗਏ ਕਿ ਉੱਥੇ ਸਥਿਤੀ ਕੋਈ ਚੰਗੀ ਨਹੀਂ ਹੈ? ਖਾਸ ਤੌਰ 'ਤੇ ਇਨਵੈਸਟਰਸ ਜਿਹੜੇ ਨੇ ਐਂਡ ਈਵਨ ਰੀਅਲ ਇਸਟੇਟ ਜੋ ਹੈ ਹਿੰਦੁਸਤਾਨ ਵਿੱਚ ਇਸ ਸਮੇਂ ਬਹੁਤ ਥੱਲੇ ਗਈ ਪਈ ਹੈ। ਬਹੁਤ ਸਾਰੇ NRIs ਨੇ ਇਨਵੈਸਟਮੈਂਟਸ ਵੀ ਕੀਤੀਆਂ ਜਿਸ ਦਾ ਕਿ ਹੁਣ ਰਿਜ਼ਲਟ ਜੋ ਸਾਹਮਣੇ ਆ ਰਿਹਾ ਕੋਈ ਬਹੁਤਾ ਵਧੀਆ ਨਹੀਂ ਹੈ, ਬਲਕਿ ਲੋਕ ਜਿਹੜੇ ਨੇ ਹੁਣ ਪੈਸੇ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰ ਰਹੇ ਨੇ। ਭਾਵੇਂ ਇਹਨਾਂ ਮੁਲਕਾਂ 'ਚ 1-2% ਦੀ ਗਰੋਥ ਹੋ ਰਹੀ ਹੈ, ਲੇਕਿਨ ਫਿਰ ਵੀ ਥੋੜ੍ਹੀ ਜਿਹੀ ਸਟੈਬਿਲਿਟੀ ਜਿਹੜੀ ਹੈ ਐਜ਼ ਕੰਪੇਅਰਡ ਟੂ ਉਹਨਾਂ ਮੁਲਕਾਂ ਦੇ ਬਾਰੇ ਦੇਖੀ ਜਾ ਰਹੀ ਹੈ। ਆਓ ਇਸ ਬਾਰੇ ਜਾਣਕਾਰੀ ਲੈਂਦੇ ਹਾਂ ਅਰਵਿੰਦਰ ਸਿੰਘ ਕਲਸੀ ਜੀ ਤੋਂ। ਜੀ ਹਾਂ ਜੀ, ਵੈਲਕਮ ਟੂ ਦ ਪ੍ਰੋਗਰਾਮ। ਰਵੀ ਜੀ, ਥੈਂਕ ਯੂ ਸੋ ਵੈਰੀ ਮੱਚ, ਔਰ ਸਾਰੇ ਵਿਊਰਸ ਨੂੰ ਨਮਸਤੇ, ਸਤਿ ਸ਼੍ਰੀ ਅਕਾਲ ਤੇ ਆਦਾਬ ਜੀ। ਜੀ ਸਰ, ਕੀ ਹੋ ਗਿਆ ਉਹ ਜਿਹੜਾ ਇੱਕ ਬਿਗ ਡ੍ਰੀਮ ਸੀ, ਬੜੀ ਛੇਤੀ ਉੱਡ ਰਿਹਾ ਹੈਗਾ, 8-9% ਦੀ ਗਰੋਥ ਹੋ ਰਹੀ ਹੋਏ, ਪੈਸਾ ਲੋਕ ਫਟਾਫਟ ਕਹਿ ਰਹੇ ਸੀ ਜੀ ਇੱਥੇ ਬੈਠੇ ਕੇ, ਦੇਖੋ ਜੀ ਇੱਥੇ ਤਾਂ ਕੁਝ ਬੰਦਾ ਨਹੀਂ, ਭਾਰਤ ਵਿੱਚ ਤਾਂ ਤੁਸੀਂ ਪੈਸੇ ਅੱਜ ਲਾਓ ਅਤੇ 10 ਦਿਨਾਂ ਬਾਅਦ ਤੁਹਾਡੀ ਪ੍ਰੋਪਰਟੀ ਇੱਕ ਤਰ੍ਹਾਂ ਦੀ ਡਬਲ ਹੋ ਜਾਵੇ। ਸੋ ਕੀ ਹੋ ਕੀ ਗਿਆ ਉੱਥੇ? ਦੇਖੋ, ਇਸ ਤਰ੍ਹਾਂ ਇਹ 2-3 ਸਾਲ ਪਹਿਲਾਂ ਦੀਆਂ ਗੱਲਾਂ ਸੀਗੀਆਂ ਕਿ ਤਮਾਮ ਵਰਲਡ ਦੇ ਵਿੱਚ ਸਿਰਫ 2 ਜਗ੍ਹਾ ਐਸੀਆਂ ਸੀ ਕਿ ਜਿਹੜੀਆਂ ਪ੍ਰੋਮੀਨੈਂਟ ਸੀ ਜੀ, ਹਰ ਇੱਕ ਦੀ ਅੱਖਾਂ ਚਾਈਨਾ ਵੱਲ ਲੱਗੀਆਂ ਸੀ ਅਤੇ ਜਾਂ ਹਿੰਦੁਸਤਾਨ ਵੱਲ ਲੱਗੀਆਂ ਸੀ। ਕੱਲ੍ਹ ਨੂੰ ਜਿਹੜਾ ਅਸੀਂ ਕਹਿੰਦੇ ਸੀ ਨਾ, ਕੱਲ੍ਹ ਦੀਆਂ ਅਪਕਮਿੰਗ ਇਕਾਨਮੀਜ਼ ਜੀ, ਇਹ 2 ਹੈਗੀਆਂ ਨੇ। ਹੁਣ ਉਹ ਇਕਾਨਮੀਜ਼ ਆਪਣੀ ਜਗ੍ਹਾ ਬੜੀਆਂ ਸਟਰੋਂਗ ਸੀਗੀਆਂ, ਕਿਉਂਕਿ ਬਾਕੀ ਅਸੀਂ ਸਾਰੇ ਡਾਵਾਂਡੋਲ ਸੀ। ਉਹਨਾਂ ਨੇ ਆਪਣੇ ਆਪ ਨੂੰ ਬੜੇ ਕੰਟਰੋਲ 'ਚ ਰੱਖ ਕੇ ਉਦੋਂ ਚਲਾਇਆ ਸੀ, ਮੈਕਸੀਮਮ ਐਕਸਪੋਰਟ ਕੀਤਾ, ਮੈਕਸੀਮਮ ਤਰੀਕੇ ਨਾਲ ਉਹਨਾਂ ਨੇ ਕਮਾਈਆਂ ਕੀਤੀਆਂ, ਉਹਨਾਂ ਦੇ ਰਿਜ਼ਰਵਸ ਬੜੇ ਹਾਈ ਲੈਵਲ 'ਤੇ ਸੀਗੇ ਜੀ। ਹੁਣ ਉਹ ਬੇਸਿਕਲੀ ਅਸੀਂ ਫੀਡ ਕੀਤਾ ਸੀ ਬਾਹਰਲੇ ਕੰਟਰੀਆਂ ਨੇ ਕਿ ਅਸੀਂ ਬਾਏ ਕੀਤਾ, ਸਭ ਕੁਝ ਹੋਇਆ, ਪਰ ਅਸੀਂ ਕਿਉਂਕਿ ਇੱਥੇ ਟਰੈਪ ਨਹੀਂ ਰੱਖ ਸਕੇ ਸੀ ਆਪਣਾ, ਅਤੇ ਕੀ ਹੋਇਆ ਕਿ ਐਂਡ 'ਚ ਅਸੀਂ ਲੋਕ ਸਾਰੇ ਡਿੱਗ ਪਏ। ਰਾਈਟ, ਜਦੋਂ ਅਸੀਂ ਡਿੱਗੇ, ਇਹਨਾਂ ਦਾ ਇਨਫਰਾਸਟ੍ਰਕਚਰ ਦੋਨੋਂ ਕੰਟਰੀਆਂ ਦਾ ਐਸਾ ਸੀ ਕਿ ਇਹਨਾਂ ਦਾ ਸਪੈਸ਼ਲੀ ਚਾਈਨਾ ਦਾ, ਉਹਦਾ ਤਾਂ 60-70% ਐਕਸਪੋਰਟ ਬੇਸ ਸੀ ਕਿ ਐਕਸਪੋਰਟ ਦੇ ਉੱਤੇ ਉਹਨਾਂ ਦਾ ਇਕਾਨਮੀ ਚੱਲ ਰਹੀ ਸੀ। ਇੰਡੀਆ ਦੀ ਜਿਹੜੀ ਇਕਾਨਮੀ ਸੀ ਉਹ 60-70% ਘਰ ਦੇ ਵਿੱਚ ਹੀ ਕੰਜ਼ਿਊਮ ਹੁੰਦੀ ਸੀ, ਔਰ ਬਾਕੀ ਸੈਲਫ ਸਫੀਸ਼ੀਐਂਟ ਸੀਗੇ, ਸੋ ਆਪਣਾ ਪੈਰ ਉਹਨਾਂ ਦੇ ਮਜ਼ਬੂਤ ਸੀਗੇ। ਪਰ ਗ੍ਰੈਜੂਅਲੀ ਜਦੋਂ ਅਸੀਂ ਲੋਕ ਡਿੱਗੇ ਹਾਂ, ਹੁਣ ਇਹਨੂੰ 2-2.5-3 ਸਾਲ ਹੋ ਗਏ ਹੈ, ਇਹਦੇ ਨਾਲ ਐਂਡ ਆਫ ਦੀ ਡੇ ਉਹਨਾਂ 'ਤੇ ਵੀ ਇਫੈਕਟ ਹੋਇਆ। ਹੁਣ ਚਾਈਨਾ ਦੀ ਇਕਾਨਮੀ ਜਿਹੜੀ ਬੜੀ ਸਟਰੋਂਗ ਸੀ, ਗਰੋਥ ਸੀਗੀ, ਸਭ ਕੁਝ ਸੀ, ਅੱਜ ਉਹ ਨੀਵੀਂ ਆ ਗਈ। ਨੀਵੀਂ ਆਉਣ ਦਾ ਕਾਰਨ ਇਹ ਹੋਇਆ ਕਿ ਇੱਥੇ ਐਕਸਪੋਰਟਸ ਘੱਟ ਗਈਆਂ, ਫਿਰ ਅਮੈਰੀਕਾ ਵਰਗੀ ਕੰਟਰੀ ਨੇ ਵੀ ਕਹਿਣਾ ਸ਼ੁਰੂ ਕਰਤਾ ਕਿ ਦੇਖੋ ਜੀ ਇਹਨਾਂ ਦੀ ਕਰੰਸੀ ਡਿਵੈਲਿਊਡ ਹੈ ਅਤੇ ਆਹ ਹੈ। ਮਤਲਬ ਐਂਡ ਆਫ ਦ ਡੇ ਵੀ ਆਲ ਸਟਾਰਟਡ ਵਾਈਨਿੰਗ ਕਿ ਉਹਨਾਂ ਦੇ ਘਰ ਇੰਨਾ ਕੁਛ ਹੈਗਾ, ਸਾਡੇ ਘਰ ਕੁਛ ਨਹੀਂ, ਅਤੇ ਕੀ ਕਰੀਏ ਜੀ। ਹੁਣ ਇੰਡੀਆ ਦੇ ਵਿੱਚ ਵੀ ਹਾਲੇ ਕਿ ਡਾਕਟਰ ਸਾਹਿਬ ਡਾਕਟਰ ਮਨਮੋਹਨ ਸਿੰਘ ਜੀ, ਹੀ ਇਜ਼ ਅ ਵੈਰੀ ਲਰਨਡ ਇਕਾਨਮਿਸਟ, ਸਾਰਾ ਵਰਲਡ ਉਹਨਾਂ ਨੂੰ ਸਲੂਟ ਕਰਦਾ ਹੈ। ਪਰ ਦੂਸਰੇ ਬੰਨੇ, ਕਿਉਂਕਿ ਉੱਥੇ ਵੀ ਪੈਰਲਲ ਇਕਾਨਮੀ ਚੱਲਦੀ ਹੈ, 1-2 ਚੱਲਦੀ ਹੈ, ਸੋ ਉਹਦੀ ਵਜ੍ਹਾ ਕਰਕੇ ਵੀ ਜਿਹੜੀ ਕਰੰਸੀ ਸਾਡੀ ਉਹ ਡਿਵੈਲਿਊਏਟ ਹੁੰਦੀ ਚਲੀ ਜੀ। ਉਹਨਾਂ ਨੂੰ ਹੋਲਡ ਕਰਨ ਦੀ ਬੜੀ ਕੋਸ਼ਿਸ਼ ਕੀਤੀ, ਉਹਨਾਂ ਦੇ ਅੰਦਰ ਪੋਲੀਟੀਕਲ ਇਨਵਾਇਰਮੈਂਟ ਐਸਾ ਹੈ ਜਿਹੜਾ ਇੱਕ ਦੂਜੇ ਨੂੰ ਥੱਲੇ ਕੋਸ਼ਿਸ਼ ਕਰਦਾ ਸੁੱਟਣ ਦੀ ਜੀ। ਯਾਨੀ ਕੰਟਰੀ ਦੇ ਵਿੱਚ ਇੱਕ ਸਾਡਾ ਯੂਨੀਵਰਸਲ ਮੋਰਲ ਇਹੋ ਜਿਹਾ ਨਹੀਂ ਹੈਗਾ ਕਿ ਅਸੀਂ ਸਾਰੇ ਕੰਟਰੀ ਬਾਰੇ ਸੋਚੀਏ, ਨੇਸ਼ਨ ਬਿਲਡਿੰਗ ਵਾਲੀ ਸੋਚ ਜਿਹੜੀ ਉਹ ਨਹੀਂ ਨਜ਼ਰ ਨਹੀਂ ਹੈਗੀ। ਸੋ ਅਸੀਂ ਆਪੋ ਆਪਣੀਆਂ ਖਿੱਚ ਕਰਨੇ, ਉਸ ਖਿੱਚਣ ਦੇ ਕਰਕੇ ਕੀ ਹੋਇਆ ਕਿ ਅੱਜ ਇੰਡੀਆ ਜਿਹਦੀ ਇਕਾਨਮੀ 8-10% ਰੋਬਰਟ ਸੀਗੀ, ਯਾਨੀ ਮੂਵ ਕਰ ਰਹੀ ਸੀ, ਅੱਜ ਉਹ 5% 4-5 ਤੇ ਆ ਗਈ, ਠੀਕ ਹੈ ਜੀ। ਔਰ ਅਗਾਂਹ ਨੂੰ ਵੀ ਫੋਰਕਾਸਟ ਕਰ ਰਹੇ ਨੇ ਕਿ ਜੀ ਇਕਾਨਮੀ ਹੋਰ ਡਾਊਨ ਚਲੇਗੀ। ਰਾਈਟ, ਅੱਛਾ, ਹੁਣ ਦੂਸਰੇ ਬੰਨੇ ਰੀਅਲ ਸਟੇਟ, ਜਿਵੇਂ ਤੁਸੀਂ ਆਪ ਜ਼ਿਕਰ ਕੀਤਾ, ਇਹ ਵਾਕਈ ਰਿਐਲਿਟੀ ਹੈ, ਸਪੈਸ਼ਲੀ ਜਿੰਨੇ ਵੀ ਸਾਡੇ NRI, ਕਿਉਂਕਿ ਪੰਜਾਬੀ ਪਿਛੋਕੜ ਜ਼ਿਆਦਾ, ਆਪਾਂ ਸਾਰਿਆਂ ਨੇ ਘਰ ਉੱਥੇ ਜਾਂ ਜ਼ਮੀਨਾਂ ਬਾਏ ਕੀਤੀਆਂ ਕਿ ਡਬਲ ਹੋ ਜੂ, ਟ੍ਰਿਪਲ ਹੋ ਜੂ, ਅੱਜ ਦੀ ਡੇਟ ਦੇ ਵਿੱਚ ਪੰਜਾਬ 'ਚ ਇੱਕ ਪਲੋਟ ਵਿਕਣਾ, ਉਹ ਜਿਹੜਾ ਸੀ ਨਾ 2 ਕਰੋੜ ਦਾ ਕਿੱਲਾ ਜਾਂ 5 ਕਰੋੜ ਦਾ ਕਿੱਲਾ, ਉਹ ਗਿਆ ਜੀ। ਹੁਣ ਅੱਜ ਉਹ ਕਿੱਲੇ ਨਹੀਂ ਵਿਕਦੇ, ਕਿੱਲੇ ਖੜ੍ਹੇ ਨੇ, ਜਾਂ ਤਾਂ ਤੁਸੀਂ ਲੋਅਰ ਆ ਕੇ ਇੱਥੇ ਦਿਓ ਲੋਕਾਂ ਦੀ, ਜਿਨ੍ਹਾਂ ਦੀ ਕਪੈਸਿਟੀ ਉਹ ਤੁਹਾਡੇ ਕੋਲ ਬਾਏ ਕਰਦੇ ਆ। ਪਰ ਇਟਸ ਨੋਟ ਅ ਹੋਟ ਮਾਰਕੀਟ। ਸੋ ਵਟ ਐਗਜੈਕਟਲੀ ਦਿਸ ਆਲ ਇਜ਼ ਕਿ ਵੀ ਸ਼ੁੱਡ ਅੰਡਰਸਟੈਂਡ ਕਿ ਇਕੋਨਮੀਜ਼ ਜਿਹੜੀਆਂ ਨੇ ਇਹ ਸਾਰੀਆਂ ਫਾਈਨੈਂਸ਼ੀਅਲ ਬੇਸਡ ਹੁੰਦੀਆਂ ਕਿ ਕਿੰਨਾ ਕੁ ਪੈਸਾ ਮਾਰਕੀਟ 'ਚ ਹੈ, ਕਿੰਨਾ ਨਹੀਂ ਹੈ। ਸੋ ਇੰਡੀਆ ਔਰ ਚਾਈਨਾ ਜਿਹੜਾ ਹੈ ਉਹ ਸਾਨੂੰ ਇੱਕ ਇੰਡੀਕੇਸ਼ਨ ਦੇ ਰਿਹਾ ਕਿ ਜੇ ਉਹ ਲੋ ਜਾ ਰਿਹਾ ਅਤੇ ਸਾਡੇ ਵਿੱਚ ਹਾਲੇ ਕੋਈ ਇੰਨੀ ਜਾਣ ਨਹੀਂ ਕਿ ਅਸੀਂ ਉਸ ਲੈਵਲ 'ਤੇ ਖੜ੍ਹੇ ਹੋ ਸਕੀਏ। ਰਾਈਟ, ਕਿਉਂਕਿ ਅੱਜ ਇੰਡੀਅਨ ਜਿਹੜੀ ਇਕਾਨਮੀ ਹੈ ਉਹਦੇ ਵਿੱਚੋਂ ਬਹੁਤ ਸਾਰੇ ਲੋਕ ਕੋਸ਼ਿਸ਼ ਕਰ ਰਹੇ ਆ ਐਕਸਪੋਰਟ ਕਰਨ ਨੂੰ। ਐਕਸਪੋਰਟ ਦਾ ਬੇਸਿਕ ਇੱਕ ਰੀਜ਼ਨ ਇਹ ਵੀ ਹੁੰਦਾ ਹੈ ਕਿ ਪੈਸੇ ਨੂੰ ਬਾਹਰ ਪਾਰਕ ਕਰਤਾ ਜਾਏ ਜੀ, ਕਿ ਅੱਜ ਜਿਹੜੀ ਮੇਰੀ ਇੱਥੋਂ ਦੀ ਇਨਕਮ ਹੋਏਗੀ ਇੱਥੋਂ ਦੇ ਬੈਂਕਾਂ 'ਚ ਪਈ ਰਹੇ, ਕੱਲ੍ਹ ਨੂੰ ਮੈਂ ਇਹਨੂੰ ਯੂਜ਼ ਕਰ ਸਕਾਂ। ਔਰ ਤਕਰੀਬਨ ਇਟਸ ਨਥਿੰਗ ਰੋਕਟ ਸਾਇੰਸ ਅਗੇਨ, ਇਹ ਫਾਈਨੈਂਸ਼ੀਅਲ
ਸੈਟਅਪ 'ਚ ਹੁੰਦਾ ਹੀ ਇਸ ਨਾਲ ਐਵਰੀਬਾਡੀ ਵਾਂਟਸ ਸਮ ਬੈਨੀਫਿਟ ਆਫ ਵਾਟਐਵਰ ਦੇ ਹੈਵ ਐਬਸੋਲੂਟਲੀ ਹੁਣ ਇਹਨੂੰ ਮੈਂ ਥੋੜ੍ਹਾ ਜਿਹਾ ਰਿਲੇਟ ਕਰਨਾ ਚਾਹਾਂਗਾ ਆਫ ਕੋਰਸ ਬੀਇੰਗ ਇਨ ਕੈਨੇਡਾ ਗਵਰਨਮੈਂਟ ਨੇ ਕੁਝ ਚੇਂਜਸ ਲਿਆਉਂਦੇ ਕਿ ਈਵਨ ਤੁਹਾਡੀ ਜਿਹੜੀ ਇਨਕਮ ਹੈਗੀ ਹੈ ਬਾਹਰ ਦੀ ਉਸ ਨੂੰ ਤੁਸੀਂ ਰਿਪੋਰਟ ਪਹਿਲਾਂ ਵੀ ਸੀ ਲੇਕਿਨ ਹੁਣ ਉਹਨਾਂ ਨੇ ਕੁਝ ਇਸ ਨੂੰ ਫੋਕਸ ਕਰਕੇ ਅੱਗੇ ਲਿਆਂਦਾ ਹੈਗਾ ਜੀ ਆਮ ਤੌਰ 'ਤੇ ਲੋਕ ਜਿਹੜੇ ਨੇ ਉਹ ਨਹੀਂ ਦੱਸਦੇ ਕਿ ਜੀ ਕੀ ਉਹਨਾਂ ਦੀ ਇਨਕਮ ਹੈ ਬਾਹਰ ਦੇ ਮੁਲਕ ਕਿਹੜਾ ਪਤਾ ਲੱਗਣਾ ਹੈਗਾ ਉਸ ਸੰਬੰਧ ਵਿੱਚ ਮੈਂ ਤੁਹਾਡਾ ਚਾਹਾਂਗਾ ਕਿ ਤੁਹਾਡਾ ਐਕਸਪੀਰੀਅੰਸ ਇਹਦੇ ਬਾਰੇ ਜ਼ਰੂਰ ਦੱਸੋ ਕਿਉਂ ਜ਼ਰੂਰੀ ਹੈ ਕਿ ਜੋ ਵੀ ਤੁਸੀਂ ਇਨਕਮ ਜਿੱਥੇ ਵੀ ਕਮਾ ਰਹੇ ਹੋ ਉਸ ਨੂੰ ਰਿਪੋਰਟ ਕੀਤਾ ਜਾਵੇ ਦੇਖੋ ਰਿਪੋਰਟ ਕਰਨ ਦਾ ਮਕਸਦ ਇਹ ਹੈ ਕਿ ਅਸੀਂ ਸਾਰੇ ਅੰਡਰ ਵੈਲਿਊ ਆਪਣੇ ਆਪ ਨੂੰ ਦਿਖਾਉਂਦੇ ਹਾਂ ਜੀ ਹੁਣ ਜਦੋਂ ਗਵਰਨਮੈਂਟ ਇਹ ਕਹਿ ਰਹੀ ਹੈ ਨਾ ਕਿ ਤੁਸੀਂ ਫੋਰਨ ਇਨਕਮ ਰਿਪੋਰਟ ਕਰੋ ਉਹਦਾ ਮਤਲਬ ਇਹ ਹੈ ਕਿ ਕਮ ਸੇ ਕਮ ਕੁਛ ਰੈਵਨਿਊ ਗਵਰਨਮੈਂਟ ਕੋਲ ਹੋਰ ਆਵੇ ਟੈਕਸ ਆਵੇ ਜਿਹਦੇ ਨਾਲ ਅਸੀਂ ਆਪਣੇ ਇੱਥੋਂ ਦੇ ਖਰਚੇ ਪੂਰੇ ਕਰ ਸਕੀਏ ਐਸ ਵੀ ਆਲ ਨੋ ਕਿ ਟੂ ਰਨ ਅ ਕੰਟਰੀ ਟੂ ਰਨ ਅ ਆਈ ਮੀਨ ਗਵਰਨਮੈਂਟ ਇਟਸ ਬਿਜ਼ਨਸ ਔਰ ਬਿਜ਼ਨਸ ਨੂੰ ਬਿਜ਼ਨਸ ਚੱਲਦਾ ਕਿਹਦੇ ਸਿਰ 'ਤੇ ਹੈ ਪੈਸੇ 'ਤੇ ਜੀ ਔਰ ਅਮੂਮਨ ਜਿਹੜਾ ਬਿਜ਼ਨਸ ਦਾ ਮਾਡਲ ਹੈ ਉਹ ਇਹ ਹੁੰਦਾ ਹੈ ਕਿ ਅਸੀਂ ਬ੍ਰੇਕ ਈਵਨ ਕਰੀਏ ਖਰਚੇ ਔਰ ਆਮਦਨੀ ਸਾਡੀ ਬਰਾਬਰ ਆਵੇ ਰਾਈਟ ਪਰ ਅਸੀਂ ਲੋਕ ਨਹੀਂ ਕਰਦੇ ਹੁਣ ਇਹ ਮਿਸਕਨਸੈਪਸ਼ਨ ਹੈ ਸਾਡੇ ਬਾਹਰ ਕਿਉਂਕਿ ਮੇਰੇ ਕੋਲ ਵੀ ਜਦੋਂ ਕਲਾਇੰਟਸ ਆਉਂਦੇ ਨੇ ਕਈ ਹੁੰਦੇ ਨੇ ਉਹ ਕਹਿੰਦੇ ਜੀ ਮੇਰੀ ਆਡਿਟ ਹੋਈ CRA ਨੇ ਮੇਰੇ ਉੱਤੇ $50,000 ਜਾਂ $1,00,000 ਕੱਟ ਟੈਕਸ ਲਾਤਾ ਜੀ ਠੀਕ ਹੈ ਮੰਨਿਆ ਕਿ ਤੁਸੀਂ ਤੁਹਾਡੀ ਆਡਿਟ ਹੋਈ ਤਾਂ ਤੁਸੀਂ ਫਸ ਗਏ ਕਿਉਂਕਿ ਬਹੁਤੇ ਸਾਡੇ ਲੋਕਾਂ ਨੂੰ ਇਹ ਨਹੀਂ ਪਤਾ ਕਿ ਆਡਿਟ ਆਉਂਦੀ ਕਿਵੇਂ ਹੈ ਜਦੋਂ ਆਡਿਟ ਆਉਂਦੀ ਹੈ ਨਾ ਗਵਰਨਮੈਂਟ ਨੂੰ ਸਭ ਪਤਾ ਹੈ ਕਿ ਅਸੀਂ ਕੀ ਕਰ ਰਹੇ ਹਾਂ ਜੀ ਫਰਕ ਇਹ ਹੈ ਕਿ ਇੱਕ ਆਡਿਟ ਕਰਨ ਦੀ ਗਵਰਨਮੈਂਟ ਦੀ ਕੋਸਟ ਆਉਂਦੀ ਹੈ $20,000 to $25,000 ਓਕੇ ਜੇ ਅੱਜ ਮੈਂ ਤੁਹਾਨੂੰ ਆਡਿਟ ਕਰਨਾ ਹੋਵੇ ਤੁਹਾਡੀਆਂ ਕਿਤਾਬਾਂ ਖੋਲਣੀਆਂ ਹੋਣ ਗਵਰਨਮੈਂਟ ਦੀ ਮਸ਼ੀਨਰੀ ਦਾ ਖਰਚਾ ਹੈ 20,000 to 25,000 ਰਾਈਟ ਫਿਰ ਗਵਰਨਮੈਂਟ ਇਹ ਦੇਖਦੀ ਹੈ ਕਿ ਵੀ 25,000 ਇਸ ਬੰਦੇ ਤੇ ਲਾ ਖਰਚਣਾ ਕਿੱਥੋਂ ਕੀ ਨਿਕਲਣਾ ਹੈ ਹੇਅਰ ਵੀ ਗੋ ਓਕੇ ਪਰ ਜੇ ਮੈਨੂੰ ਪਤਾ ਮੈਂ ਤੁਹਾਡੇ ਤੇ 25,000 ਲਾ ਕੇ ਮੈਨੂੰ 10,000 ਨਹੀਂ ਮਿਲਣਾ ਠੀਕ ਮੈਂ ਕਹਿੰਦਾ ਛੱਡ ਖੜਾ ਇਹਨੂੰ ਕੋਈ ਨਾ ਫੜੋ ਠੀਕ ਹੈ ਸੋ ਇਸ ਵਜ੍ਹਾ ਕਰਕੇ ਇੱਕ ਸਾਨੂੰ ਜਿਹਨੂੰ ਕਹਿ ਲਓ ਨਾ ਨੈਸ਼ਨਲ ਇੱਕ ਜਜ਼ਬਾ ਪੈਦਾ ਕਰਨ ਦੀ ਲੋੜ ਹੈ ਰਾਈਟ ਔਰ ਜਿਹਦੇ ਵਿੱਚ ਜੇ ਅਸੀਂ ਇਹਨਾਂ ਮੁਲਕਾਂ 'ਚ ਰਹਿੰਦੇ ਹਾਂ ਨਾ ਤਾਂ ਮੈਂ ਸਮਝਣਾ ਕਿ ਥੋੜ੍ਹਾ ਜਿਹਾ ਜ਼ਿੰਮੇਦਾਰ ਸ਼ਹਿਰੀ ਬਣਨਾ ਵੀ ਬਹੁਤ ਜ਼ਰੂਰੀ ਹੈ ਆਫਕੋਰਸ ਜੀ ਜੇਕਰ ਅਸੀਂ ਮੰਗ ਕਰਦੇ ਹਾਂ ਕਿ ਸਾਨੂੰ ਸਾਰੀ ਫੈਸਿਲਿਟੀਜ਼ ਮਿਲਣ ਤਾਂ ਜੋ ਸਾਡੀ ਰਿਸਪੋਂਸਿਬਿਲਿਟੀ ਉਸਨੂੰ ਅਸੀਂ ਜ਼ਰੂਰ ਪੂਰਾ ਕਰੀਏ ਐਬਸੋਲਿਊਟਲੀ ਅਖੀਰ ਵਿੱਚ ਅਜੇ ਵੀ ਹਿੰਦੁਸਤਾਨ ਤੋਂ ਬਹੁਤ ਸਾਰੇ ਲੋਕ ਆ ਕੇ ਇੱਥੇ ਲੋਕਾਂ ਨੂੰ ਸੁਪਨੇ ਵਿਖਾਉਂਦੇ ਨੇ ਪ੍ਰੋਪਰਟੀਜ਼ ਬਾਰੇ ਉਹਨਾਂ ਵਾਸਤੇ ਕੀ ਕੌਸ਼ਨ ਤੁਸੀਂ ਕਹਿਣਾ ਕੀ ਕਹਿਣਾ ਸੁਪਨੇ ਤਾਂ ਨਾ ਕਦੀ ਮੁੱਕਣੇ ਹਰਪ੍ਰੀਤ ਜੀ ਅਤੇ ਨਾਲ ਲੋਕਾਂ ਨੇ ਦਿਖਾਉਣੇ ਛੱਡਣੇ ਰਾਈਟ ਸਿਰਫ ਇਹ ਹੈ ਸੁਪਨਾ ਹਮੇਸ਼ਾ ਉਹ ਦੇਖੀਏ ਜਿਹੜਾ ਰਿਅਲਿਸਟਿਕ ਹੋਵੇ ਜੀ ਕੋਈ ਮੈਨੂੰ ਅੱਜ ਕਵੇ ਕਿ ਕੈਲਸੀ ਮੈਂ ਤੈਨੂੰ ਇੱਕ ਪਲਾਟ ਚੰਦਰਮਾ 'ਤੇ ਲੈ ਦਿੰਦਾ ਹੈ ਅਤੇ ਜਦੋਂ ਤੂੰ ਚੰਦਰਮਾ 'ਤੇ ਜਾਏਗਾ ਟ੍ਰਿਪਲ ਹੋ ਜਾਏਗਾ ਜੀ ਮੈਂ ਸੋਚਾਂ ਕਿ ਪਹਿਲੀ ਭਾਈ ਮੈਂ ਟ੍ਰਿਪ ਉੱਥੇ ਜਾਣ ਜੋਗਾ ਹੈਗਾ ਜੀ ਤੁਸੀਂ ਆਪਣੀ ਗੁੰਜਾਇਸ਼ ਦੇਖੋ ਬਿਲਕੁਲ ਆਪਣੀ ਹੈਸੀਅਤ ਦੇਖੋ ਜੇ ਮੈਂ ਰਹਿਣਾ ਇੱਥੇ ਹੈ ਰਾਈਟ ਠੀਕ ਹੈ ਔਰ ਕੱਲ੍ਹ ਨੂੰ ਟਾਈਮ ਆਉਣਾ ਹੈ ਅਤੇ ਮੈਂ ਇੱਥੇ ਹੀ ਮਿੱਟੀ 'ਚ ਮਿਲ ਜਾਣਾ ਹੈ ਅਤੇ ਮੈਂ ਕਿਹੜੀ ਮਹਿਲ ਮਾੜੀਆਂ ਦੀ ਗੱਲ ਕਰਨਾ ਪਿਆ ਦੂਸਰੇ ਕੰਟਰੀਆਂ ਦੇ ਵਿੱਚ ਆਈਲ ਰਿਕਮੈਂਡ ਐਵਰੀਬਾਡੀ ਲਿਵ ਹੇਅਰ ਲਿਵ ਟੂਡੇ ਐਂਡ ਲਿਵ ਹੈਪੀ ਐਂਡ ਹੈਲਥੀ ਹੇਅਰ ਸਰ ਥੈਂਕ ਯੂ ਵੈਰੀ ਮੱਚ ਇਟ ਇਜ਼ ਅ ਪਲੇਜ਼ਰ ਹੈਵਿੰਗ ਯੂ ਥੈਂਕ ਯੂ